हेलो दोस्तों, सारे ने मेरी प्यार भरी सत श्रीकाल। मेरे इस अमन इन्फोटेक इंस्टीट्यूट चैनल पे तुहाडा सारा स्वागत है। अज मैं तुहाडे लिए पार्ट थ्री रह के आया एंसेंट इंडियन हिस्ट्री का, जो कि अपनी सीरीज चल रही है। टोटल 15 पार्ट आएंगे, जिस विच टोटल तुहानू 300 MCQ क्वेश्चन आएंगे। जेकर तुहानू वीडियो वधिया लगती है तो प्लीज चैनल सबसक्राइब, लाइक एंड शेयर करना ना भूलियो। तो जेकर इस चैनल पर पहली बार आया वो भी चैनल को सबसक्राइब करना ना भूलो। अज की आप वीडियो शुरू करते हैं, थोड़ा टाइम ना लेंदे हुए अज का क्वेश्चन देखते हैं। क्वेश्चन नंबर 41, बुद्धिस्ट डॉक्ट्रिन्स आर द कंटेंड इन, बोधि सिद्धांत किस विच शामिल हैं? अपनी शब्द, दमापदा, जटकास या सत्तापास? ऑप्शन नंबर ए, बी, सी या डी। उपनिषद, दमापदा, जटकास या फिर सतप्त। अपने जिहड़े राइट आंसर है तुसी ऑफ कमेंट दे विच जरूर दियो। ते इस क्वेश्चन दा राइट आंसर की होगा तुहाडा? ऑप्शन नंबर बी, बी इज द राइट आंसर। दमपदा बुद्ध दियां गल्लां दा इक संग्रह है जो श्लोक दे रूप विच, जिहड़ी गल्लां दा इक संग्रह है, ठीक है, जो श्लोक दे रूप विच अते सब तों वध पढ़े जाण वाले अते सब तों मशहूर बोधी ग्रंथां विचों इक है। ठीक है, ये श्लोक दे रूप विच हैगा जो कि सब तों वध पढ़े जाण वाले मशहूर बोधी ग्रंथां विचों इक है। दमपदा दा मूल संस्करण खुड़का निकाया विच, जो थैरावाद बुद्ध धर्म दे पाली कैनन दी इक डिवीजन है। ठीक है, थेरावाद जेहड़े बुद्ध धर्म दे से पाली, ठीक है ना, कैनन दी इक डिवीजन है। पाली वाले पिछले लास्ट सेकंड च जेहड़ा क्वेश्चन भी आया सी, ठीक है ना, जिहदा आंसर राइट पाली सी। नेक्स्ट क्वेश्चन देखो, वेयर डिड द बुद्धा प्रीच हिज फर्स्ट सरमन्स, बुद्ध ने अपने पहले उपदेश कित्थे दित्ते सन? काशी, सारानाथ, खुशीनगर या बोध गया? पिक्चर दे विच भी देख सकते हो, ठीक है ना, उस विच भी इनफॉरमेशन दित्तियां भी हैं जिहड़े तुहाडे डिटेल्स ना लगियां पिक्चर से। तो राइट आंसर तुहाडा की होगा इहदा? ऑप्शन नंबर बी, पिक्चर दे विच भी देख सकते हो, सरानाथ। ठीक है, नेक्स्ट क्वेश्चन देखो, विच रूलर वाज कंटेम्परेरी ऑफ बोथ बुद्धा एंड महावीरा, केड़ा शासक बुद्ध और महावीर दोवां दा समकाली सी? प्रद्योत, अजात शत्रु, बिम्बिसरा, चंद्रगुप्ता। हाँ, तुसी देख दो, 6th सेंचुरी विच टर्निंग पॉइंट सी जदों सिद्धार्थ गौतम 563 BC तो 480 BC दे विचकार बुद्धिज्म, ते वृंदमान महावीर, ठीक है ना, 599 BC तो 527 BC जैनिज्म। तुहाडा राइट आंसर की होगा? ऑप्शन नंबर बी, बी दा तुहाडा की है राइट आंसर है। अजात शत्रु पूर्वी भारत दे मगध दे हरियंक राजवंश दा राजा सी। ठीक है, दोबारा मैं ला देना अंडरलाइन, अजात शत्रु पूर्वी भारत दे मगध अते हरियंक राजवंश दा राजा सी। ओह राजा बिम्बिसार दा पुत्तर सी, ये नोट जरूर करियो, अते महावीर अते गौतम बुद्ध दोवां दा समकाली सी। ठीक है, मगध सम्राट दे हरियंक राजवंश का संस्थापक बिंबिसार भगवान बुद्ध का समकाली सी। ओके, नोट कर लियो पॉइंट जिहड़े मैं अंडरलाइन कर रहा। जीवाका मेंशन इन द अर्ली बुद्धिस्ट लिटरेचर वाज ए, जीवाका ने शुरू विच जिक्र किया बोधी साहित एक सी? मर्चेंट, किंग, बोधिसत्व या फिजिशियन?
ਉਹਨੇ ਕੀ ਜ਼ਿਕਰ ਕੀਤਾ, ਕੀ ਸੀ? ਫਿਜੀਸ਼ੀਅਨ, ਆਪਸ਼ਨ ਨੰਬਰ ਡੀ। ਨੈਕਸਟ ਕੁਐਸਚਨ ਦੇਖੋ, ਕੁਐਸਚਨ ਨੰਬਰ 45। ਵਿਚ ਆਫ ਦਾ ਫੋਲੋਇੰਗ ਵਾਸ ਇਜ਼ ਨਾਟ ਅ ਪਾਰਟ ਆਫ ਦਾ ਤ੍ਰਿਪਤਕਸ ਥ੍ਰੀ ਬਾਸਕਟ? ਇਹਨਾਂ ਵਿੱਚੋਂ ਕਿਹੜਾ ਤ੍ਰਿਪਤਕ ਤਿੰਨ ਟੋਕਰੀਆਂ ਦਾ ਹਿੱਸਾ ਨਹੀਂ ਸੀ? ਸੁੱਟਾ, ਅਭਿਧੰਮਾ, ਜਟਕਾਸ ਜਾਂ ਵਿਨਾਇ? ਤੁਸੀਂ ਫੋਟੋ ਦੇ ਵਿੱਚ ਵੀ ਦੇਖ ਸਕਦੇ ਹੋ, ਠੀਕ ਹੈ, ਸੁੱਟਾ, ਵਿਨਾਇ ਵਿਟਾਕ ਅਤੇ ਅਭਿਧੰਮਾ ਵਿਟਾਕ, ਠੀਕ ਹੈ। ਇਹਦੇ ਵਿੱਚ ਦੱਸਿਆ ਵੀ ਪਿਆ ਦਾ ਪਰਪਸ ਕਿਸ ਵਾਸਤੇ, ਜਿਹੜੇ ਰਿਕੁਆਇਰਮੈਂਟ ਸੀ, ਠੀਕ ਹੈ। ਡਿਸਕੋਰਸਿਸ, ਸਰਮਨਸ ਗਿਵਿੰਗ ਬਾਏ ਦਾ ਬੁੱਧਾ ਐਂਡ ਦਾ ਸਮ ਆਫ ਦਾ ਹਿਸ ਸੀਨੀਅਰ ਡਿਸਿਪਲਸ ਡਿਸਿਪਲਸ, ਠੀਕ ਹੈ। ਡਿਸਿਪਲਿਨਰੀ ਕੋਡ ਫੋਰ ਦਾ ਆਰਡਰ ਆਫ ਏ ਮੌਂਕਸ ਐਂਡ ਨਾਉਨਸ। ਇਹ ਸਾਰੀ ਜਿਹੜੀ ਇਨਫੋਰਮੇਸ਼ਨ ਵਿੱਚ ਹੈ, ਨੋਟ ਜ਼ਰੂਰ ਕਰਿਓ, ਅਤੇ ਰਾਈਟ ਆਂਸਰ ਤੁਹਾਡਾ ਕੀ ਆਊਗਾ? ਆਪਸ਼ਨ ਨੰਬਰ ਸੀ, ਸੀ ਤੁਹਾਡਾ ਜਿਹੜਾ ਰਾਈਟ ਆਂਸਰ ਹੈ, ਠੀਕ ਹੈ। ਆ ਨਹੀਂ ਹੈਗਾ ਸੀ, ਦੇਖੋ ਤੁਹਾਨੂੰ ਮੈਂ ਸਾਰੇ ਵਿੱਚ ਡਿਟੇਲ ਵਿੱਚ ਵੀ ਦੱਸੀ ਪਈ ਹੈ, ਅਤੇ ਇੱਧਰ ਵੀ ਦੱਸੀ, ਪਿਕਚਰ 'ਚ ਵੀ, ਤੁਸੀਂ ਨੋਟ ਜ਼ਰੂਰ ਕਰ ਲਿਓ। ਨੈਕਸਟ ਕੁਐਸਚਨ ਦੇਖੋ, ਦੇ ਓਰੀਜਨਲ ਨੇਮ ਆਫ ਦਾ ਸੈਕਟ ਵਿਚ ਲੈਟਰ ਕੇਮ ਟੂ ਬੀ ਨਾਊਨ ਐਸ ਜੈਨ ਸਵਾਸ? ਸੰਪਰਦਾ ਦਾ ਮੂਲ ਨਾਮ ਜਿਸ ਨੂੰ ਬਾਅਦ ਵਿੱਚ ਜੈਨ ਦੇ ਨਾਮ ਨਾਲ ਜਾਣਿਆ ਜਾਣ ਲੱਗਾ? ਨਿਗ੍ਰੰਥਸ, ਅਰਹੰਤਸ, ਤੀਰਥੰਕਰਸ, ਜੀਨਾ? ਜੇ ਪ੍ਰੋਨਾਸ਼ੀਏਸ਼ਨ ਚ ਥੋੜੀ ਗਲਤੀ ਹੁੰਦੀ ਆ, ਉਹਦੇ ਲਈ ਸੋਰੀ ਫੀਲ ਕਰਦੇ ਹਾਂ, ਪਰ ਮੇਨ ਸਾਡਾ ਮੋਟਿਵ ਕੀ ਹੁੰਦਾ? ਤੁਹਾਨੂੰ ਤੁਹਾਡੇ ਦਾ ਕੁਐਸਚਨ ਪਹੁੰਚਾਉਣਾ ਅਤੇ ਤੁਹਾਡੀ ਤਿਆਰੀ ਕਰਵਾਉਣਾ। ਤੁਹਾਡਾ ਰਾਈਟ ਆਂਸਰ ਕੀ ਆਊਗਾ? ਆਪਸ਼ਨ ਨੰਬਰ ਤੁਹਾਡਾ ਏ, ਦਿਰੰਗਤ, ਨਿਗ੍ਰਾਂਥਸ, ਨਿਗ੍ਰਾਂਥਸ। ਨੈਕਸਟ ਕੁਐਸਚਨ ਦੇਖੋ, ਅਕੋਰਡਿੰਗ ਟੂ ਦਾ ਸਾਈਕਲੋਨਸ ਟ੍ਰੈਡੀਸ਼ਨ, ਬੁੱਧਸ ਪ੍ਰੀ ਨਿਰਵਾਣ ਟੁੱਕ ਪਲੇਸ ਇਨ? ਸਲੋਨੀ ਪਰੰਪਰਾ ਦੇ ਅਨੁਸਾਰ ਬੁੱਧ ਦਾ ਪਰੀ ਨਿਰਵਾਣ ਕਦੋਂ ਹੋਇਆ ਸੀ? 543 ਬੀ ਸੀ, 546 ਬੀ ਸੀ, 483 ਬੀ ਸੀ ਜਾਂ ਫਿਰ 486 ਬੀ ਸੀ ਚ? ਕੁਐਸਚਨ ਨੰਬਰ 47 ਹੈ। ਆਪਣੇ ਜਿਹੜੇ ਜਵਾਬ ਤੁਸੀਂ ਕਮੈਂਟ 'ਚ ਦਿੰਦੇ ਰਹੋ, ਅਤੇ ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਚੈਨਲ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ। ਇਸੇ ਤਰ੍ਹਾਂ ਹੀ ਤੁਹਾਡੇ ਕੋਲ ਹੋਰ ਵੀ ਵੀਡੀਓਜ਼ ਜਿਹੜੀਆਂ ਸਾਡੀਆਂ ਪਾਉਂਦੀਆਂ ਰਹਿਣਗੀਆਂ। ਬੈਲ ਆਈਕਨ ਦਾ ਨੋਟੀਫਿਕੇਸ਼ਨ ਜ਼ਰੂਰ ਕਲਿੱਕ ਕਰ ਲਿਓ, ਤਾਂ ਜੋ ਤੁਹਾਨੂੰ ਹੋਰ ਵੀ ਵੀਡੀਓਜ਼ ਮਿਲਦੀਆਂ ਰਹਿਣ। ਤੁਹਾਡਾ ਰਾਈਟ ਆਂਸਰ ਕੀ ਆਊਗਾ? ਆਪਸ਼ਨ ਨੰਬਰ ਦੱਸੀਏ, ਕੁਐਸਚਨ ਨੰਬਰ 47 ਦਾ ਆਪਸ਼ਨ ਨੰਬਰ ਸੀ, 483, 483 ਬੀ ਸੀ। ਨੈਕਸਟ ਕੁਐਸਚਨ ਲਿਖੋ, ਵਿਚ ਆਫ ਦਾ ਫੋਲੋਇੰਗ ਵਾਜ਼ ਏ ਬੁੱਧਿਸਟ ਜੀਨੋਲੋਜੀਕਲੀ ਟੈਕਸਟ? ਇਹਨਾਂ ਵਿੱਚ ਕਿਹੜਾ ਸੀ ਬੋਧੀ ਵੰਸ਼ ਪਾਠ, ਠੀਕ ਹੈ, ਅਭਿਧੰਪਤਿਕਾ, ਦੀਪਾਵਾਂਸਾ, ਸੁੱਟਾਪਿਟਕਾ, ਸੁੱਟਾਪਿਟਾਕਾ ਜਾਂ ਵਿਨਾਇ ਪਿਟਾਕਾ? ਇਹ ਪਿੱਛੇ ਹੋ ਕੇ ਗਏ ਨੇ ਜਿਹੜੇ ਕੁਐਸਚਨ ਦੇ ਵਿੱਚ, ਟਾਕਾ ਆਇਆ ਸੀ, ਸੂਟਾ ਪਟਾਕਾ ਅਤੇ ਵਿਨਾਇਆ ਪਟਾਕਾ, ਠੀਕ ਹੈ। ਅਤੇ ਆਪਣਾ ਅਭੀ ਦਮ ਪੱਟਿਕਾ, ਇਹ ਵੀ ਤੁਹਾਨੂੰ ਦੱਸਿਆ, ਤਿੰਨ ਜਿਹੜੇ ਕਿ ਥ੍ਰੀ ਬਾਲਟੀਆਂ ਸੀ, ਬਾਸਕਟ। ਤਾਂ ਤੁਹਾਡਾ ਰਾਈਟ ਆਂਸਰ ਕੀ ਆਊਗਾ? ਆਪਸ਼ਨ ਨੰਬਰ ਬੀ, ਦੀਪਾ ਵਾਂਸਾ, ਠੀਕ ਹੈ। ਦੀਪਾ ਵਾਂਸਾ ਤੁਹਾਡਾ ਕੀ ਰਾਈਟ ਆਂਸਰ ਹੈਗਾ? ਬੁੱਧ ਦੀ ਜੀਵਨੀ ਬਾਰੇ ਜਾਣਕਾਰੀ ਦੇਣ ਵਾਲੀਆਂ ਹੋਰ ਕਿਤਾਬਾਂ ਹਨ, ਸੁਤਾਨਿਪਤ, ਜਾਟਕ, ਮਾ ਵੰਸਮ ਆਦਿ, ਜੋ ਪਾਲੀ ਭਾਸ਼ਾ ਵਿੱਚ ਲਿਖੀਆਂ ਗਈਆਂ ਹਨ, ਅਤੇ ਲਲਿਤਾ ਵਿਸਤਾਰਾ ਸੰਸਕ੍ਰਿਤ ਵਿੱਚ ਲਿਖੀ ਗਈਆਂ ਹਨ। ਨੈਕਸਟ ਕੁਐਸਚਨ ਦੇਖੋ, ਕੁਐਸਚਨ ਨੰਬਰ 49, ਦੀ ਡਿਕਲਾਈਨਸ ਆਫ ਦਾ ਨੰਦਾਸ ਐਟ ਦਾ ਹੈਂਡ ਆਫ ਦਾ ਕੁਟਲੀਆ ਐਂਡ ਚੰਦਰ ਗੁਪਤ ਮੌਰੀਆ ਹੈਜ਼ ਬੀਨ ਵਿਵੇਡਲੀ ਪੋਰਟਰੇਡ ਇਨ ਦਾ ਸੰਸਕ੍ਰਿਤ ਪਲੇ? ਕੋਟਲੀਆ ਅਤੇ ਚੰਦਰਗੁਪਤ ਮੌਰੀਆ ਦੇ ਹੱਥੋਂ ਨੰਦਾ ਦੇ ਪਤਨ ਨੂੰ ਸਪਸ਼ਟ ਰੂਪ ਵਿੱਚ ਸੰਸਕ੍ਰਿਤ ਨਾਟਕ ਦਰਸਾਇਆ ਗਿਆ ਹੈ? ਮਾਤਾ ਵਿਲਾਸ, ਮੁਦਰਾਕਸ਼ਾ, ਮਰੀ ਮਾਰੀਚ, ਹਕਾਟਿਕਾ, ਦੇਵੀ ਚੰਦਰਗੁਪਤਾ? ਤਾਂ ਰਾਈਟ ਆਂਸਰ ਤੁਹਾਡਾ ਕੀ ਆਊਗਾ ਇਹਦੇ ਚ? ਆਪਸ਼ਨ ਨੰਬਰ ਬੀ, ਮੁਦਰਾ ਰਕਸ਼ਾ। ਮੁਦਰਾ ਰਕਸ਼ਾ ਤੁਹਾਡਾ ਜਿਹੜਾ ਕਿ ਸਹੀ ਆਂਸਰ ਹੈ, ਆਪਸ਼ਨ ਨੰਬਰ ਬੀ।
ਠੀਕ ਹੈ। ਮੁਦਰਾ ਰਾਕਸ਼ਾ ਇੱਕ ਸੰਸਕ੍ਰਿਤ ਭਾਸ਼ਾ ਦਾ ਨਾਟਕ ਆ। ਨਾਟਕ ਵਿਸ਼ਾਖਾ ਦੱਤਾ ਜੋ ਮੌਰੀਆ ਸਮਰਾਟ ਚੰਦਰਗੁਪਤ ਮੌਰੀਆ, ਠੀਕ ਹੈ। ਰਾਜ 324 ਈਸਵੀ ਪੂਰਵ ਤੋਂ ਲੈ ਕੇ 297 ਈਸਵੀ ਪੂਰਵ ਭਾਰਤ ਵਿੱਚ ਸੱਤਾ ਵਿੱਚ ਆਉਣ ਦਾ ਵਰਣਨ ਕਰਦਾ ਹੈ, ਠੀਕ ਹੈ। ਚੰਦਰਗੁਪਤ ਮੌਰੀਆ ਦੇ ਸੱਤਾ ਵਿੱਚ ਆਉਣ ਦਾ ਵਰਣਨ ਕਰਦਾ ਹੈ, ਠੀਕ ਹੈ। ਮੁਦਰਾ ਰਕਸ਼ਾ ਅੱਗੇ ਵਿੱਚ ਵੰਗ ਦਾ ਫੋਲੋਇੰਗ ਵਾਸ ਦਾ ਕੈਪੀਟਲ ਆਫ ਦਾ ਵਾਸਾ ਮਹਾਜਨਪਦ, ਵਤਸ ਮਹਾਜਨਪਦ ਦੀ ਰਾਜਧਾਨੀ ਹੇਠ ਲਿਖਿਆਂ ਵਿੱਚੋਂ ਕਿਹੜੀ ਸੀ? ਮਥੁਰਾ, ਬੈਰਾਤ, ਕੌਸੰਬੀ ਜਾਂ ਕਾਸ਼ੀ? ਤਾਂ ਤੁਹਾਡਾ ਸਹੀ ਆਂਸਰ 50 ਨੰਬਰ ਕੁਐਸਚਨ ਦਾ ਕੀ ਆਊਗਾ? ਆਪਸ਼ਨ ਨੰਬਰ ਸੀ, ਕੌਸੰਬੀ। ਕੌਸੰਬੀ ਜਿਹੜਾ ਕੀ ਹੈ, ਰਾਈਟ ਆਂਸਰ ਹੈ ਵਤਨ ਮਹਾਜਨਪਦ ਦੀ ਰਾਜਧਾਨੀ ਦਾ ਕੌਸੰਬੀ। ਨੈਕਸਟ ਕੁਐਸਚਨ ਦੇਖੋ, ਹੂ ਕੰਪੋਜ਼ਡ ਇਲਾਹਾਬਾਦ ਪ੍ਰਸ਼ਸਤੀ? ਇਲਾਹਾਬਾਦ ਪ੍ਰਸ਼ਸਤੀ ਦੀ ਰਚਨਾ ਕਿਸ ਨੇ ਕੀਤੀ ਸੀ? ਹਰੀਸੈਨਾ, ਵਾਸੁਮਿੱਤਰਾ, ਅਸ਼ਵਘੋਸ਼ ਜਾਂ ਨਾਗਾਰਜੁਨ? ਦੇਖੋ ਆਹ ਕੁਐਸਚਨ ਜਿਹੜਾ ਕਿ ਪਹਿਲਾਂ ਵੀ ਰਿਪੀਟ ਹੋ ਚੁੱਕਿਆ, ਉਹਦੇ ਵਿੱਚ ਤੁਹਾਨੂੰ ਦੱਸਿਆ ਸੀ ਜਿਹੜਾ ਕੀ ਹੈ, ਜਿਹਦੇ ਚ ਪਿੱਲਰ ਦਾ ਸੈਕਿੰਡ ਆਈ ਥਿੰਕ ਹੈਗਾ ਸੀ, ਸੈਕਿੰਡ ਦੇ ਵਿੱਚ ਹੀ ਆਪਣਾ ਇਲਾਹਾਬਾਦ ਪ੍ਰਸਿਸਤੀ ਦਾ ਪਿੱਲਰ ਦਾ। ਤਾਂ ਰਾਈਟ ਆਂਸਰ ਤੁਹਾਡਾ ਕੀ ਆਊਗਾ? ਆਪਸ਼ਨ ਨੰਬਰ ਏ, ਹਰੀ ਸੈਨਾ। ਨੈਕਸਟ ਕੁਐਸਚਨ ਆਪਣਾ ਦੇਖੋ, ਠੀਕ ਹੈ। ਹਰੀਸਾ ਜਿਸ ਨੂੰ ਕੀ ਹੈ, ਹਰਿਸ਼ਨਾ ਜਾਂ ਹੀਰੇ ਸੈਨਾ ਵੀ ਕਿਹਾ ਜਾਂਦਾ ਹੈ? 4th ਸਦੀ ਦਾ ਸੰਸਕ੍ਰਿਤ ਕਵੀ, ਠੀਕ ਹੈ, ਅਤੇ ਸਰਕਾਰੀ ਮੰਤਰੀ ਸੀ। ਉਹ ਗੁਪਤਾ ਬਾਦਸ਼ਾਹ ਚੰਦ ਸਮੁੰਦਰ ਗੁਪਤ ਦੇ ਦਰਬਾਰ ਵਿੱਚ ਇੱਕ ਮਹੱਤਵਪੂਰਨ ਸ਼ਖਸੀਅਤ ਸੀ। ਨੈਕਸਟ ਕੁਐਸਚਨ ਦੇਖੋ, ਟੂ ਵਿਚ ਪੀਰੀਅਡ ਆਫ ਦਾ ਇੰਡੀਅਨ ਹਿਸਟਰੀ ਡਿਡ ਆਰਿਆਭੱਟ ਐਂਡ ਵਾਰਸ ਮਿਹਰ ਸਾਇੰਟਿਸਟ ਐਂਡ ਮੈਥਮੈਟੀਸ਼ੀਅਨਸ ਰਿਸਪੈਕਟਿਵਲੀ ਬਿਲੋਂਗ? ਆਰਿਆਭੱਟ ਅਤੇ ਵਰਾਹੀ ਮਿਹਰ ਕਰਮਵਾਰ ਵਿਗਿਆਨੀ ਅਤੇ ਗਣਿਤ ਸ਼ਾਸਤਰੀ ਭਾਰਤੀ ਇਤਿਹਾਸ ਦੇ ਕਿਹੜੇ ਕਾਲ ਨਾਲ ਸੰਬੰਧਿਤ ਹਨ? ਪਾਲਾ ਪੀਰੀਅਡ, ਦਿੱਲੀ ਸਲਤਨਤ, ਮਯੂਰੀ ਪੀਰੀਅਡ ਜਾਂ ਗੁਪਤਾ ਪੀਰੀਅਡ? ਪੀਰੀਅਡ ਦੱਸਣਾ ਵੀ ਕਿਹੜੇ ਜਿਹੜੇ ਪੀਰੀਅਡ ਨਾਲ ਉਹ ਸੰਬੰਧਿਤ ਨੇ, ਰੱਖਦੇ ਨੇ ਆਰਿਆਭੱਟ ਅਤੇ ਕਿਹੜਾ ਵਰਾਹ ਮਿਹਰੀ। ਤੁਹਾਡਾ ਸਹੀ ਆਂਸਰ ਕੀ ਆਊਗਾ? ਆਪਸ਼ਨ ਨੰਬਰ ਡੀ, ਕਿਹੜੇ ਪੀਰੀਅਡ ਨਾਲ ਸੰਬੰਧ ਰਹਿੰਦੇ ਨੇ? ਗੁਪਤਾ ਪੀਰੀਅਡ ਨਾਲ। ਆਰਿਆਭੱਟ ਅਤੇ ਸੂਰਿਆ ਸਿਧਾਂਤ ਨੂੰ ਆਰਿਆਭੱਟ ਲਿਖਿਆ ਗਿਆ ਸੀ, ਉਹ ਗੁਪਤਾ ਕਾਲ ਨਾਲ ਸੰਬੰਧਿਤ ਹੈ, ਠੀਕ ਹੈ। ਉਸ ਨੂੰ ਦਸ਼ਮਿਕ ਪ੍ਰਣਾਲੀ ਅਤੇ ਜੀਰੋ ਦੀ ਕਾਢ ਦਾ ਸਿਹਰਾ ਦਿੱਤਾ ਜਾਂਦਾ ਹੈ, ਠੀਕ ਹੈ। ਆਰਿਆਭੱਟ ਨੂੰ ਕਿ ਜੀਰੋ ਦੀ ਕਾਢ ਦਾ ਵੀ ਸਿਹਰਾ ਦਿੱਤਾ ਜਾਂਦਾ ਹੈ। ਉਹਨਾਂ ਨੇ ਪਹਿਲੀ ਵਾਰ ਦੱਸਿਆ ਕਿ ਧਰਤੀ ਸਥਿਰ ਨਹੀਂ ਹੈ, ਇਹ ਸੂਰਜ ਦੇ ਦੁਆਲੇ ਘੁੰਮਦੀ ਹੈ, ਠੀਕ ਹੈ। ਆਹ ਨੋਟ ਕਰ ਲਿਓ ਇੰਪੋਰਟੈਂਟ। ਹੂ ਮੰਗ ਦਾ ਫੋਲੋਇੰਗ ਸੈਡ ਆਲ ਮੈਨ ਆਰ ਮਾਈ ਚਿਲਡਰਨਸ ਐਂਡ ਜਸਟ ਐਜ ਆਈ ਡਿਜ਼ਾਇਰ ਹੈਪੀਨੈਸ ਇਨ ਦੋਜ਼ ਵਰਲਡਸ ਐਂਡ ਦ ਨੈਕਸਟ ਸੋ ਆਲਸੋ ਆਈ ਡਿਜ਼ਾਇਰ ਟੂ ਆਲ ਮਾਈਨਸ? ਇਹਨਾਂ ਵਿੱਚ ਕਿਸ ਨੇ ਕਿਹਾ ਸੀ ਕਿ ਸਾਰੇ ਆਦਮੀ ਮੇਰੇ ਬੱਚੇ ਹਨ ਅਤੇ ਜਿਵੇਂ ਮੈਂ ਉਹਨਾਂ ਸੰਸਾਰਾਂ ਅਤੇ ਅਗਲੇ ਸੰਸਾਰ ਵਿੱਚ ਖੁਸ਼ੀ ਚਾਹੁੰਦਾ ਹਾਂ, ਉਸੇ ਤਰ੍ਹਾਂ ਮੈਂ ਸਾਰੇ ਮਨੁੱਖਾਂ ਨੂੰ ਵੀ ਚਾਹੁੰਦਾ ਹਾਂ? ਚੰਦਰਗੁਪਤ, ਅਸ਼ੋਕਾ, ਅਜਾਤ ਸ਼ਤਰੂ ਜਾਂ ਬਿੰਦੁਸਰਾ? ਬਿੰਦੁਸਰਾ, ਬਿੰਦੁਸਰਾ। ਆਪਸ਼ਨ ਨੰਬਰ ਏ, ਬੀ, ਸੀ ਜਾਂ ਡੀ? ਕੁਐਸਚਨ ਨੰਬਰ ਤੁਹਾਡਾ 53 ਹੈ। ਤਾਂ ਇਸ ਕੁਐਸਚਨ ਦਾ ਤੁਹਾਡਾ ਸਹੀ ਜਵਾਬ ਕੀ ਆਊਗਾ ਦੱਸੀਏ? ਤਾਂ ਰਾਈਟ ਆਂਸਰ ਤੁਹਾਡਾ ਆਊਗਾ ਆਪਸ਼ਨ ਨੰਬਰ ਬੀ, ਅਸ਼ੋਕਾ। ਅਸ਼ੋਕਾ ਇਜ਼ ਏ ਰਾਈਟ ਆਂਸਰ। ਨੈਕਸਟ ਕੁਐਸਚਨ ਦੇਖੋ, ਕੁਐਸਚਨ ਨੰਬਰ 54, ਲਾਈਨ ਕੈਪੀਟਲ ਇਨ ਕਰੰਸੀ ਨੋਟ ਵਾਸ ਡਿਸਕਵਰਡ ਫਰੋਮ? ਕਰੰਸੀ ਨੋਟਾਂ ਵਿੱਚ ਸ਼ੇਰ ਦੀ ਪੂੰਜੀ ਕਿੱਥੋਂ ਲੱਭੀ ਗਈ ਸੀ? ਦਿੱਲੀ ਤੋਂ, ਸਾਰਾਨਾਥ ਤੋਂ, ਬੋਧਗਿਆ ਤੋਂ, ਸਾਂਚੀ ਤੋਂ? ਜਿਹੜੇ ਕਰੰਸੀ ਦੇ ਦੇਖੋ ਸ਼ੇਰ ਬਣੇ ਹੁੰਦੇ ਨੇ, ਸ਼ੇਰ ਦਾ ਛਾਪਾ ਲੱਗਿਆ ਪਿਆ, ਉਹ ਜਿਹੜੀ ਕਿ ਕਿੱਥੋਂ ਲੱਭੀ ਗਈ ਸੀ?
कमेंट ਦੇ ਵਿੱਚ ਦੱਸੋ ਜਿਹੜੇ ਸ਼ੇਅਰ ਦਾ ਨਿਸ਼ਾਨ ਆ ਉਹਦੇ 'ਚ ਟੋਟਲ ਕਿੰਨੇ ਸ਼ੇਅਰ ਹੁੰਦੇ। 1, 2, 3 या 4? तेरा जरा आंसर होगा ऑप्शन नंबर बी, सारनाथ। नेक्स्ट क्वेश्चन, क्वेश्चन 55 आ गया। 55 क्वेश्चन है ਤੁਹਾਡਾ, ਹੂ ਮੰਗ ਦਾ ਗੁਪਤਾ ਰੂਲਰ ਵਾਸ ਨਾਓ ਐਜ਼ ਏ ਲਿਚ ਵਿਦੋਇਤਰਾ ਵਜੋਂ ਜਾਣਿਆ ਜਾਂਦਾ ਹੈ। ਲਿਸ਼ ਵਿਦੋਇਤਰਾ, ਗੁਪਤਾ ਸ਼ਾਸਕਾਂ ਵਿੱਚੋਂ ਕਿਸ ਨੂੰ ਲਿਸ਼ ਵਿਦੋਇਤਰਾ ਵਜੋਂ ਜਾਣਿਆ ਜਾਂਦਾ ਹੈ? ਕੁਮਾਰ ਗੁਪਤਾ, ਸਿਕੰਦਰ ਗੁਪਤਾ, ਸਕੰਦ ਗੁਪਤਾ, ਸਮੁੰਦਰ ਗੁਪਤਾ ਜਾਂ ਚੰਦਰ ਗੁਪਤ 2? ਤੁਹਾਡਾ ਆਂਸਰ 55 ਦਾ ਰਾਈਟ ਆਂਸਰ ਕੀ ਆਊਗਾ? ਆਪਸ਼ਨ ਨੰਬਰ ਸੀ, ਸੀ ਤੁਹਾਡਾ ਜਿਹੜਾ ਰਾਈਟ ਹੈ ਸਮੁੰਦਰ ਗੁਪਤ। ਠੀਕ ਹੈ, ਲਿਸ਼ ਵਿਦੋਇਤਰਾ ਵਜੋਂ ਜਾਣਿਆ ਜਾਂਦਾ ਨਾ। ਸਮੁੰਦਰ ਗੁਪਤ ਵੰਸ਼ ਦਾ ਸਭ ਤੋਂ ਮਹਾਨ ਰਾਜਾ ਸੀ ਅਤੇ ਉਸ ਨੂੰ 100 ਲੜਾਈਆਂ ਦਾ ਨਾਇਕ ਅਤੇ ਭਾਰਤ ਦਾ ਨੈਪੋਲੀਅਨ ਕਿਹਾ ਜਾਂਦਾ ਹੈ। ਇਹ ਵੀ ਨੋਟ ਕਰ ਲਓ, ਆਪਾਂ ਸਟਾਰਟਿੰਗ 'ਚ ਵੀ ਦੱਸਿਆ ਸੀ। ਉਸਨੇ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਵੀ ਲੜਾਈ ਵਿੱਚ ਹਾਰ ਦਾ ਸਾਹਮਣਾ ਨਹੀਂ ਕੀਤਾ। ਠੀਕ ਹੈ, ਸਮੁੰਦਰ ਗੁਪਤ ਨੇ। ਨੈਕਸਟ ਕੁਐਸਚਨ ਦੇਖੋ, ਕੁਐਸਚਨ ਨੰਬਰ 56। ਹੂ ਚੰਦਰ ਗੁਪਤ ਮੌਰੀਆ ਸੇ ਡਿਫੀਟਡ ਹੋ, ਚੰਦਰ ਗੁਪਤ ਮੌਰੀਆ ਨੇ ਕਿਸ ਨੂੰ ਹਰਾਇਆ? ਸੈਲਿਕਸ, ਕਾਲਾਸ਼ੋਕਾ, ਪੋਰਸ, ਅਲੈਗਜ਼ੈਂਡਰ। ਚੰਦਰ ਗੁਪਤ ਨੇ ਕਿਹਨੂੰ ਹਰਾਇਆ ਸੀ? ਸੈਲਿਕਸ, ਕਾਲਾਸ਼ੋਕਾ, ਪੋਰਸ ਜਾਂ ਫਿਰ ਅਲੈਗਜ਼ੈਂਡਰ? ऑप्शन नंबर ए, बी, सी या डी। तो तुहाडा इस क्वेश्चन का राइट आंसर क्या होगा? ऑप्शन नंबर ए, सेल्क्यूस। सेल्क्यूस नूं की सी हराया सी जिहड़ा चंद्रगुप्त ने? चंद्रगुप्त मौर्या ने अपने अध्यापक अर्थ शास्त्र के लेख चाणक्या की सहायता नाल नंद साम्राज नूं हराया, तो उसने नंद साम्राज ते यूनानी ਸਤਰਪਾ ਦੋਵਾਂ ਨੂੰ ਵੀ ਹਰਾਇਆ ਅਤੇ ਜਿੱਤਿਆ, ਜੋ ਦੱਖਣੀ ਏਸ਼ੀਆ ਵਿੱਚ ਸਿਕੰਦਰ ਦੇ ਸਾਮਰਾਜ ਤੋਂ ਨਿਯੁਕਤ ਜਾਂ ਬਣਾਏ ਗਏ ਸਨ। ਚੰਦਰਗੁਪਤ ਮੌਰੀਆ ਨੇ ਯੂਨਾਨੀ ਰਾਜੇ ਸਿਕੰਦਰ ਦੇ ਸੈਨਾਪਤੀ ਸੈਲੂਕਸ ਨਿਕੇਟਰ ਨੂੰ ਵੀ ਹਰਾਇਆ। ਠੀਕ ਹੈ, ਮਤਲਬ ਜਿਹੜੇ ਜਿਹੜੇ ਪਰਸਨ ਨੂੰ ਹਰਾਇਆ ਉਹਦੇ ਬਾਰੇ ਵੀ ਜਾਣਕਾਰੀ ਨਾਲ ਹੈ, ਤਾਂ ਉਹ ਵੀ ਜ਼ਰੂਰ ਦੇਖ ਲਿਓ ਅਤੇ ਨੋਟ ਕਰ। ਨੈਕਸਟ ਕੁਐਸਚਨ ਦੇਖੋ, 57। ਹੂ ਇੰਟਰੋਡਿਊਸ ਕੁਲੀ ਨਿਜ਼ਾਮ, ਕੁਲੀਨਵਾਦ, ਕੁਲੀਨਵਾਦ ਇਸ ਨੂੰ ਕੌਣ ਪੇਸ਼ ਕਰਦਾ ਹੈ? ਬਿਲਾਲ ਸੇਨ, ਲਕਸ਼ਮਣ ਸੇਨ, ਸਮਨਾਥ ਸੇਨ ਜਾਂ ਹੇਮੰਤ ਸੇਨ? 57 ਹੈ, ਕਿਹੜਾ ਕੁਲੀਨਵਾਦ ਨੂੰ ਜਿਹੜਾ ਕਿ ਪੇਸ਼ ਕਰਦਾ? ਤਾਂ ਇਸ ਕੁਐਸਚਨ ਦਾ ਤੁਹਾਡਾ ਰਾਈਟ ਆਂਸਰ ਕੀ ਹੋਊਗਾ? ਬਲਾਲ ਸੇਨ, ਆਪਸ਼ਨ ਨੰਬਰ ਏ। ਬਲਾਲ ਸੇਨ ਹੈ ਜਿਹੜਾ ਕੀ ਹੈ ਕੁਲਨਿਵਾਦ ਨੂੰ ਪੇਸ਼ ਕਰਦਾ। ਕੁਲਨਿਵਾਦ ਹਿੰਦੂ ਜਾਤੀ ਅਤੇ ਵਿਆਹ ਦੇ ਨਿਯਮ ਬੰਗਾਲ ਦੇ ਰਾਜਾ ਬਲਾਲ ਸੇਨਾ ਦੁਆਰਾ ਪ੍ਰਸਿੱਧ ਤੌਰ ਤੇ ਪੇਸ਼ ਕੀਤੇ ਗਏ ਸਨ। ਇਹ ਨਾਮ ਸੰਸਕ੍ਰਿਤ ਸ਼ਬਦ ਤ੍ਰਿਸ਼ਨਾ ਕੁਲੀਨਾ ਤੋਂ ਆਏ ਹੈ। ਕੁਲੀਨ, ਉੱਚ ਸਮਾਜਿਕ ਰੁਤਬਾ ਦਾ ਮਤਲਬ ਹੈ ਕਿ ਇੱਕ ਕੁਲੀਨ ਲੜਕੀ ਦਾ ਉਸੇ ਕਲਾਸ ਦੇ ਆਦਮੀ ਨਾਲ ਵਿਆਹ ਅਤੇ ਨਾਲ ਹੀ ਉੱਚ ਸ਼੍ਰੇਣੀ ਵਿੱਚ ਕਿਸੇ ਨਾਲ ਵਿਆਹ। ਇਹ ਲਾਜ਼ਮੀ ਤੌਰ ਤੇ ਜ਼ੋਰ ਦਿੰਦਾ ਹੈ ਕਿ ਇੱਕ ਕੁਲੀਨਾ ਔਰਤ ਨੂੰ ਹੇਠਲੇ ਦਰਜੇ ਦੇ ਸਮੂਹ ਵਿੱਚ ਵਿਆਹ ਕਰਕੇ ਆਪਣਾ ਰੁਤਬਾ ਘੱਟ ਨਹੀਂ ਕਰਨਾ ਚਾਹੀਦਾ। ਨੈਕਸਟ ਕੁਐਸਚਨ ਦੇਖੋ, ਕੁਐਸਚਨ 58। ਫੋ ਕੂ ਕਿੰਗ ਵਾਜ਼ ਔਥੋਰਡ ਬਾਏ ਹੂਮ? ਫੋ ਕੂ ਕਿੰਗ ਕਿਸ ਦੁਆਰਾ ਲਿਖਿਆ ਗਿਆ ਸੀ? ਹਿਊਨਤ ਸੰਘ, ਮੇਗਾਸਟਨ, ਇਤ ਸਿੰਘ ਜਾਂ ਫਾਹੀਨ? ਕੁਐਸਚਨ ਹੈ ਤੇ ਆਪਣੇ ਜਿਹੜੇ ਜਵਾਬ ਆ ਕਮੈਂਟ ਦੇ ਵਿੱਚ ਜ਼ਰੂਰ ਦਿਓ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ। ਤੇ ਇਸ ਕੁਐਸਚਨ ਦਾ ਤੁਹਾਡਾ ਰਾਈਟ ਆਂਸਰ ਕੀ ਹੋਊਗਾ? ਆਪਸ਼ਨ ਨੰਬਰ ਡੀ,
फाहीन फाहीन फैक्सीन चीन तो एक बोधी यात्री सी जो चंद्रगुप्त दूजे के दौरान भारत आया सी, फोकी किंग लिखा से ने। ठीक है, चंद्रगुप्त जेड़ा टू सी उदो जेड़ा भारत आया सी फाहीन। ठीक है, हु वाज मैक्सथीन्स कौन सी, ए ग्रीक पिलग्रिम, ए चाइनीज ट्रैवलर, एम्बेसडर ऑफ द सेल्किस, प्राइम मिनिस्टर ऑफ चंद्रगुप्त मौर्य। 59 क्वेश्चन है। तो तुहाडा राइट आंसर की होगा दसो, ए बी सी या डी। इस सेट का सेकंड लास्ट क्वेश्चन है, तो राइट आंसर की होगा ऑप्शन नंबर सी, एम्बेसडर ऑफ सेल्क्यूस। लास्ट क्वेश्चन देखो, द मौर्यंस रूलर हु यूज्ड द नेम पियास्ती इन हिज ऑफिशियल डिक्लेरेशन वास। मौर्य शासक जिसने अपने अधिकारित घोषणावां विच पियादसी नाम की वरतों की सी, चंद्रगुप्त मौर्य, बृहदत्रा, बिंबिसरा या अशोका। लास्ट क्वेश्चन है सेट का। तो इस क्वेश्चन का राइट आंसर की आऊगा दसीए, राइट क्वेश्चन का आंसर आऊगा इहदा ऑप्शन नंबर डी, अशोका। अशोका इज द राइट आंसर। इत्थे जिहड़ा अपना की सैट खत्म हो गया है। जेकर तुहानू ये वीडियो वधिया लगी है तां प्लीज़ चैनल सबसक्राइब, लाइक एंड शेयर करना ना भुल्यो ना भुल्यो, तां जो तुहानू आने वाली वीडियोज़ भी न्यू एजुकेशन वीडियोज़ मिलदियां रहन। ते चैनल सब्सक्राइब करना भी ना भूलो, वो तो वीडियो में शेयर ते लाइक भी करो। ठीक है, ते इतने अपनी वीडियो खत्म होती है, ते तो वीडियो देखने का बहुत बहुत धन्यवाद। इसे तरह ही असं होर भी वीडियोस लैके सामने हाजिर होवांगे। सत श्री अकाल, फिर मिलांगे सारे का। वीडियो देखने का बहुत बहुत धन्यवाद।